ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸ਼ਟਪਦੀ। ਸਾਧ ਕੈ ਸੰਗੀ ਮੁਖ ਉਜਲ ਹੋਤ, ਸਾਧ ਸੰਗੀ ਮਲ ਸਗਲੀ ਖੋਤ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜੇ ਆਪਾਂ ਮਨ ਆਪਣੇ ਨੂੰ ਸਾਧ ਲਈਏ ਤਾਂ ਮੁੱਖ ਉਜਲ ਹੋਤ ਭਾਵ ਹਿਰਦਾ ਸ਼ੁੱਧ ਹੋ ਸਕਦਾ ਹੈਗਾ। ਅਤੇ ਜੇ ਇਹਨੂੰ ਮਨ ਨੂੰ ਸਾਧ ਲਈਏ ਤਾਂ ਜਿਹੜੀ ਸਾਰੀ ਮੈਲ ਉਹ ਖਤਮ ਹੋ ਸਕਦੀ ਹੈ, ਕਿਉਂਕਿ ਗੁਰਬਾਣੀ ਵਿੱਚ ਮਨ ਨੂੰ ਅਸਾਧ ਕਿਹਾ ਹੈ, ਪਰ ਜੇ ਸਾਧ ਜਾਵੇ ਤਾਂ ਸਾਧ ਬਣ ਜਾਂਦਾ ਹੈਗਾ। ਸਾਧ ਦਾ ਮਤਲਬ ਸਾਧਨਾ ਹੈਗਾ। ਅਤੇ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਨ ਅਸਾਧ ਸਾਧ ਜਾਣੇ ਕੋਈ, ਕਿ ਮਨ ਜਿਹੜਾ ਅਸਾਧ ਹੈ ਭਾਵ ਇਹਨੂੰ ਮਾਇਆ ਨਾਲ ਮੋਹ ਹੈ, ਅਤੇ ਜੇ ਇਹਨੂੰ ਮਾਇਆ ਤੋਂ ਮੋਹ ਛੁਟਾ ਕੇ ਆਪਾਂ ਸੱਚ ਵਾਲੇ ਰਸਤੇ ਗੁਰਮਤਿ ਸਮਝਣ ਵਿੱਚ ਲਾ ਦਈਏ ਤਾਂ ਇਹ ਸ਼ੁੱਧ ਹੋ ਸਕਦਾ ਹੈ। ਗੁਰਬਾਣੀ ਦਾ ਗੁਰਵਾਕ ਹੈ, ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਈ। ਇਹ ਜਗਤ ਭਰਮ ਭੁਲਾਇਆ, ਬਿਰਲਾ ਬੂਝੈ ਕੋਈ। ਭਾਵ ਮਨ ਮੈਲਾ ਹੈ, ਜੇ ਮਨ ਮੈਲਾ ਤੇ ਇਹਦਾ ਤਨ ਵੀ ਮੈਲਾ, ਭਾਵ ਇਹਦਾ ਗਿਆਨ ਵੀ ਮੈਲਾ ਹੋਊਗਾ। ਅਤੇ ਇਹਦੇ ਨਾਲ ਜੇ ਆਪਾਂ ਤਨ ਨੂੰ ਧੋ ਲਈਏ, ਜੇ ਸਰੀਰ ਨੂੰ ਧੋ ਲਈਏ ਤਾਂ ਉਹਦੇ ਨਾਲ ਮਨ ਹੱਛਾ ਨਹੀਂ ਹੋ ਸਕਦਾ। ਹੁਣ ਇੱਥੇ ਤੀਰਥਾਂ ਨੂੰ ਨਹਾਉਣ ਨੂੰ ਵੀ ਕੱਟਿਆ ਗਿਆ ਕਿ ਤੀਰਥ ਨਹਾਉਣ ਜਾਈਏ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰੀ ਗਿਆਨ ਹੈ। ਅਤੇ ਜੇ ਆਪਾਂ ਗਿਆਨ ਲੈ ਰਹੇ ਹਾਂ ਸੱਚ ਦਾ, ਗੁਰਮਤਿ ਦਾ, ਗੁਰਬਾਣੀ ਦਾ ਉਪਦੇਸ਼ ਲੈ ਰਹੇ ਹਾਂ ਤਾਂ ਇਹ ਮਨ ਅੱਛਾ ਹੋ ਸਕਦਾ ਹੈ, ਨਹੀਂ ਤਾਂ ਮਨ ਮੈਲਾ ਹੀ ਰਹਿੰਦਾ ਹੈ। ਭਾਵ ਮਨ ਦੇ ਵਿੱਚ ਹੰਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ। ਗੁਰਬਾਣੀ ਦਾ ਗੁਰਵਾਕ ਹੈ, ਇਸ ਦੇਹੀ ਮੇਂ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਭਾਵ ਇਸ ਦੇਹੀ ਦੇ ਵਿੱਚ ਜਦੋਂ ਪੰਜ ਚੋਰ ਭਾਵ ਕਾਮ, ਕ੍ਰੋਧ, ਲੋਭ, ਹੰਕਾਰ ਹਨ, ਇਹਦੇ ਅੰਦਰ ਵਸਦੇ ਹਨ ਤਾਂ ਇਹਦਾ ਅੰਮ੍ਰਿਤ ਲੁੱਟਦੇ ਹਨ। ਭਾਵ ਇਹਦਾ ਜਿਹੜਾ ਗਿਆਨ ਹੈਗਾ, ਸੱਚ ਦਾ ਗਿਆਨ, ਉਹ ਭਾਵ ਉਹ ਘਟਦਾ ਜਾਂਦਾ ਹੈ, ਕਿਉਂਕਿ ਇਹ ਕਲਪਨਾ ਕਰਦਾ ਹੈ। ਕਲਪਨਾ ਕਰਨ ਦੇ ਨਾਲ ਇਹਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ, ਅਤੇ ਨਾ ਹੀ ਕਲਪਨਾ ਦੇ ਵਿੱਚ ਕੋਈ ਇਹਦੀ ਸੁਣਨ ਵਾਲਾ ਹੈ, ਕਿਉਂਕਿ ਅੰਧਾ ਜਗਤ ਅੰਧ ਵਰਤਾਰਾ, ਬਾਜ ਗੁਰੂ ਗੁਬਾਰਾ। ਕਿਉਂਕਿ ਅਗਿਆਨਤਾ ਵਿੱਚ ਜਗਤ ਹੈ ਅਤੇ ਉਹਦਾ ਅਗਿਆਨਤਾ ਵਾਲਾ ਹੀ ਵਰਤਾਰਾ ਹੈਗਾ। ਸੱਚ ਦੇ ਗਿਆਨ ਤੋਂ ਬਗੈਰ ਹਨੇਰਾ ਹੈ। ਜਿੰਨਾ ਚਿਰ ਆਪਾਂ ਗੁਰਬਾਣੀ ਦਾ ਉਪਦੇਸ਼ ਨਹੀਂ ਲੈਂਦੇ ਜਾਂ ਮੰਨਦੇ, ਉਨਾ ਚਿਰ ਜਿਹੜਾ ਇਹ ਅੰਮ੍ਰਿਤ ਇਹਦਾ ਸੱਚ ਦਾ ਗਿਆਨ ਹੈਗਾ ਲੁੱਟਿਆ ਜਾਂਦਾ ਹੈਗਾ। ਭਾਵ ਇਹਦੀ ਬੁੱਧੀ ਘੱਟਦੀ ਜਾਂਦੀ ਹੈ, ਅੱਗੇ ਤੋਂ ਅੱਗੇ ਇਹ ਅਗਿਆਨਤਾ ਇਹਦੀ ਵੱਧਦੀ ਜਾਂਦੀ ਹੈ, ਇਹਦੇ ਵਿੱਚ ਹੀ ਫਸਿਆ ਰਹਿੰਦਾ ਹੈ ਆਪਣੇ ਸੰਸਾਰਿਕ ਧੰਦਿਆਂ ਵਿੱਚ। ਸਾਧ ਕੀ ਸੰਗੀ ਮਿਟੇ ਅਭਿਮਾਨ, ਸਾਧ ਕੀ ਸੰਗੀ ਪ੍ਰਗਟੇ ਸੁਗਿਆਨ। ਭਾਵ ਜੇ ਆਪਾਂ ਮਨ ਨੂੰ ਸਾਧ ਲਈਏ, ਜੇ ਮਨ ਇਹ ਪੰਜ ਵਿਕਾਰ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਇਹਨਾਂ ਨੂੰ ਛੱਡ ਦੇਵੇ ਤਾਂ ਇਸ ਦਾ ਹੰਕਾਰ ਹੈਗਾ ਉਹ ਚਿੱਤ ਨੂੰ ਹੈ। ਕਿਉਂਕਿ ਹੋਂ ਵਿੱਚ ਆਇਆ, ਹੋਂ ਵਿੱਚ ਗਿਆ, ਹੋਂ ਵਿੱਚ ਦਿੱਤਾ, ਹੋਂ ਵਿੱਚ ਰਿਹਾ। ਹੋਂ ਜਿਹੜੀ ਹੈਗੀ ਉਹ ਆਪਣੇ ਅੰਦਰਲੇ ਮਨ ਕੋਲ ਹੈ, ਸ਼ੁੱਧ ਮਨ ਕੋਲ ਹੈ। ਅਤੇ ਜਿਹੜੀ ਮੈਂ ਹੈ ਉਹ ਆਪਣੇ ਜਿਹੜਾ ਸਰੀਰ ਨੂੰ ਚਲਾ ਰਿਹਾ, ਜਿਹੜਾ ਤ੍ਰਿਕੁਟੀ 'ਚ ਰਹਿੰਦਾ, ਉਹਦੇ ਕੋਲ ਹੈਗੀ। ਹੁਣ ਜੇ ਆਪਣੀ ਇਹ ਪੰਜ ਵਿਕਾਰਾਂ ਨੂੰ ਛੱਡ ਜਾਵੇ ਤਾਂ ਜਿਹੜਾ ਅੰਦਰਲਾ ਉਹ ਆਪਣੇ ਹੰਕਾਰ ਨੂੰ ਛੱਡ ਜਾਂਦਾ ਹੈ। ਜਿਵੇਂ ਕਿ ਪਹਿਲਾਂ ਵਚਨ ਆਇਆ ਸੀਗਾ, ਕਾਮ, ਕ੍ਰੋਧ ਔਰ ਲੋਭ ਮੋਹ ਬਿਨ ਸਜਾਏ ਅਮੇਲ। ਵੀ ਜੇ ਮਨ ਜਿਹੜੇ ਆਪਣੇ ਪੰਜ ਵਿਕਾਰ ਛੱਡ ਦੇਵੇ ਤਾਂ ਫਿਰ ਅੰਦਰਲਾ ਜਿਹੜਾ ਹੈਗਾ ਅਤੇ ਉਹ ਬੁੱਧੀ ਉਹ ਤਾਂ ਆਪਣੇ ਅੰਦਰਲੇ ਤੋਂ ਫਿਰ ਉਹ ਹੰਕਾਰ ਛੁਡਵਾ ਲੈਂਦੀ ਹੈ ਜਾਂ ਉਹ ਛੱਡ ਦਿੰਦਾ ਹੈਗਾ। ਕਿਉਂਕਿ ਜਿੰਨਾ ਚਿਰ ਮਨ ਨਹੀਂ ਮੰਨਦਾ ਅਤੇ ਉਹਨੂੰ ਜੇ ਮੰਨ ਗਿਆ ਤਾਂ ਫਿਰ ਵਿਕਾਰਤਾ ਵਿੱਚ ਹੀ ਰਹਿ ਗਏ ਤਾਂ ਫਿਰ ਉਹਦੇ ਮੰਨਣੇ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਉਹ ਜਿੰਨਾ ਚਿਰ ਮਨ ਹਾਰ ਨਹੀਂ ਮੰਨਦਾ ਉਨਾ ਚਿਰ ਉਹ ਆਪਣਾ ਹੰਕਾਰ ਵੀ ਨਹੀਂ ਛੱਡਦਾ। ਸੋ ਜਦੋਂ ਆਪਣਾ ਮਨ ਸੱਧ ਜਾਂਦਾ ਹੈਗਾ ਤਾਂ ਫਿਰ ਇਹਦੇ ਅੰਦਰੋਂ ਜਿਹੜਾ ਗਿਆਨ ਪ੍ਰਗਟ ਹੁੰਦਾ ਹੈ ਉਹ ਸ੍ਰੇਸ਼ਟ ਗਿਆਨ ਹੁੰਦਾ ਹੈ, ਭਾਵ ਨਿਰਾਕਾਰ ਦਾ ਗਿਆਨ ਹੁੰਦਾ ਹੈ। ਸਾਧ ਕੇ ਸੰਗੀ ਬੁਝੈ ਪ੍ਰਭ ਨੇਰਾ, ਸਾਧ ਸੰਗੀ ਸਭ ਹੋਤ ਨਵੇਰਾ। ਜਦੋਂ ਆਪਣਾ ਮਨ ਜਿਹੜਾ ਹੈਗਾ ਸੱਧ ਜਾਂਦਾ ਹੈਗਾ ਤਾਂ ਫਿਰ ਇਹਨੂੰ ਜਿਹੜਾ ਹੁਕਮ ਜਿਹੜਾ ਪ੍ਰਭ ਹੈਗਾ ਉਹ ਨੇੜੇ ਨਜ਼ਰ ਆਉਂਦਾ ਹੈ। ਕਿਉਂਕਿ ਅਗਿਆਨਤਾ ਵਿੱਚ ਇਹ ਮੰਨਦਾ ਕਿ ਮੈਂ ਕੁਛ ਹੈਗਾ, ਪਰ ਜਦੋਂ ਉਹਨੂੰ ਗਿਆਨ ਹੋ ਜਾਂਦਾ, ਇਹਨੂੰ ਸਮਝ ਆਉਂਦਾ ਤਾਂ ਮੈਂ ਤਾਂ ਕੁਛ ਹੈ ਹੀ ਨਹੀਂ ਹੈਗਾ, ਸਭ ਕੁਛ ਤੂੰ ਹੀ ਤੂੰ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਨੇੜੇ ਨਹੀਂ ਦੂਰ ਨਿਜ ਆਤਮੀ ਰਹਿ ਭਰਪੂਰ। ਉਹ ਨੇੜੇ ਆ, ਦੂਰ ਨਹੀਂ ਹੈਗਾ। ਜਿਹੜਾ ਆਤਮਾ ਵਿੱਚ ਭਰਪੂਰ ਹੈਗਾ, ਭਾਵ ਜਿਹੜਾ ਰਾਮ ਹੈਗਾ
ਉਹਦਾ ਹੀ ਤਾਂ ਮਨ ਹੈਗਾ ਜਿਹੜਾ ਮੈਂ ਕਹਿੰਦਾ ਹੈਗਾ। ਇਸ ਕਰਕੇ ਸਾਰਾ ਕੁਛ ਉਹ ਜਿਹੜਾ ਰਾਮ ਹੀ ਹੈ। ਸਾਧ ਸੰਗੀ ਸਭ ਹੋਤ ਨਵੇਰਾ। ਜੇ ਸਾਧ ਦੀ ਸੰਗਤ ਹੋ ਜਾਏ ਤਾਂ ਸਾਰਾ ਨਵੇਰਾ ਹੋ ਜਾਂਦਾ ਹੈ। ਹੁਣ ਜਿਵੇਂ ਜਿਵੇਂ ਆਪਣੇ ਮਨ ਨੂੰ ਸਾਧਦਾ ਹੈਗਾ, ਗੁਰਬਾਣੀ ਦਾ ਉਪਦੇਸ਼ ਲੈਂਦਾ ਹੈਗਾ, ਜਾਂ ਹੋਰ ਪੁੰਨ ਪਾਪ ਨੂੰ ਮੰਨਦਾ ਹੈਗਾ, ਹੁਕਮ ਦਾ ਵਿਰੋਧ ਕਰਦਾ ਹੈਗਾ, ਜਿੰਨੇ ਵੀ ਔਗਣ ਹੈਗੇ ਹੌਲੀ ਹੌਲੀ ਉਹਨਾਂ ਦੀ ਜਿਵੇਂ ਜਿਵੇਂ ਸਮਝ ਆਉਂਦੀ ਜਾਂਦੀ ਹੈਗੀ ਤਾਂ ਇਹਨਾਂ ਨੂੰ ਛੱਡਦਾ ਜਾਂਦਾ ਹੈ। ਅਤੇ ਇਸ ਦੇ ਨਾਲ ਨਿਬੇੜਾ ਭਾਵੇਂ ਦੀ ਮੁਕਤੀ ਹੋਈ ਜਾਂਦੀ, ਉਹਨਾਂ ਚੀਜ਼ਾਂ ਨੂੰ ਇਹ ਛੱਡਦਾ ਜਾਂਦਾ ਹੈ ਜਿਹੜੀਆਂ ਇਸ ਦੇ ਗਿਆਨ ਦਾ ਨੁਕਸਾਨ ਕਰਦੀਆਂ ਹਨ। ਭਾਵ ਜਿਹੜੀਆਂ ਕਲਪਨਾ ਪੈਦਾ ਕਰਦੀਆਂ ਹੈ, ਉਹਨਾਂ ਨੂੰ ਜੇ ਛੱਡ ਦੇਵੇ ਤਾਂ ਇਸ ਦਾ ਜਿਹੜਾ ਉਹਨਾਂ ਚੀਜ਼ਾਂ 'ਤੇ ਮੁਕਤ ਹੋ ਸਕਦਾ। ਕਿਉਂਕਿ ਜਿਹੜੀ ਕਾਲ ਕਲਪਨਾ ਕਦੇ ਨਾ ਖਾਏ, ਕਿਉਂਕਿ ਕਲਪਨਾ ਜਿਹੜੀ ਹੈਗੀ ਆ ਉਹ ਮਨ ਨੂੰ ਸੱਚ ਤੋਂ ਦੂਰ ਲਿਜਾਣ ਵਾਲੀ ਹੈ। ਇਸ ਕਰਕੇ ਉਹਨੂੰ ਛੱਡਣ ਵਿੱਚ ਹੀ ਇਹਦਾ ਫਾਇਦਾ ਹੈ। ਸਾਧ ਕੇ ਸੰਗੀ ਪਾਏ ਨਾਮ ਰਤਨ, ਸਾਧ ਕੇ ਸੰਗੀ ਏਕ ਉੱਪਰ ਜਤਨ। ਜਦੋਂ ਮਨ ਸੱਧ ਜਾਂਦਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜ ਵਿਕਾਰਾਂ ਨੂੰ ਛੱਡ ਦਿੰਦਾ ਹੈ, ਤਾਂ ਇਹ ਨਾਮ ਰਤਨ ਭਾਵ ਇਹਨੂੰ ਸੱਚ ਦਾ ਗਿਆਨ ਹੋ ਜਾਂਦਾ ਹੈਗਾ। ਕਿਉਂਕਿ ਜਿੰਨਾ ਚਿਰ ਇਹ ਵਿਕਾਰ ਨਹੀਂ ਛੱਡਦਾ ਉਹਨਾਂ ਚਿਰ ਉਹਨੂੰ ਪਹਿਲੀ ਗੱਲ ਗਿਆਨ ਨੂੰ ਮੰਨਦਾ ਹੀ ਨਹੀਂ ਹੈਗਾ। ਇਹਨੂੰ ਪਤਾ ਹੀ ਨਹੀਂ ਕਿ ਸੱਚ ਵੀ ਕੋਈ ਚੀਜ਼ ਹੈਗੀ ਹੈ। ਅਤੇ ਫਿਰ ਇਹ ਜਦੋਂ ਮਨ ਅਤੇ ਚਿੱਤ ਇਕੱਠੇ ਹੋ ਕੇ ਜਦੋਂ ਬੁੱਧੀ ਯਤਨ ਕਰਦੀ ਹੈ ਤਾਂ ਫਿਰ ਉਸਨੂੰ ਜਿਵੇਂ ਜਿਵੇਂ ਇਹਦੀ ਸਮਝ ਜਿਹੜੀ ਗੁਰਬਾਣੀ ਦੇ ਉਪਦੇਸ਼ ਦੀ ਸਮਝ ਆਉਂਦੀ ਹੈ ਤਾਂ ਉਹਦੇ ਨਾਲ ਇਹਨੂੰ ਰਤਨ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿੱਤ ਜੜਾਓ। ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਉਹ ਰਤਨ ਹੈਗਾ। ਹੁਣ ਉਹਦੇ ਵਿੱਚ ਜਿਹੜਾ ਨਾਮ ਛੁਪਿਆ ਹੈਗਾ ਉਹਨੂੰ ਰਤਨ ਕਿਹਾ ਹੈ। ਗੁਰ ਕਾ ਸ਼ਬਦ ਰਤਨ ਹੈ। ਭਾਵ ਪਹਿਲਾਂ ਤਾਂ ਜਿੰਨਾ ਚਿਰ ਗੁਰਬਾਣੀ ਦੀ ਸਮਝ ਨਹੀਂ ਤਾਂ ਰਤਨ ਵੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਾਰਗ ਮੋਤੀ ਬੀਤਰੇ ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਅਲੰਘੇ ਜਾਏ। ਭਾਵ ਜਿਹੜੇ ਅੰਦਰ ਤਾਂ ਇਹਦੇ ਜਿਹੜੇ ਹੈਗੇ ਆ ਮੋਤੀ ਵਿਖਰੇ ਹੋਏ ਆ, ਭਾਵ ਸੱਚ ਦਾ ਗਿਆਨ ਹੈ, ਨੌ-ਨਿਧ ਅੰਮ੍ਰਿਤ ਪ੍ਰਭ ਦਾ ਨਾਮ ਹੈਗਾ ਇਸ ਦੇ ਅੰਦਰ। ਪਰ ਇਹਨੂੰ ਗੁਰਬਾਣੀ ਦਾ ਉਪਦੇਸ਼ ਨਾ ਹੋਣ ਕਰਕੇ ਜੋਤ ਬਿਨਾ ਜਗਦੀਸ਼ ਦੀ ਤੇ ਜਗਤ ਅਲੰਘੇ ਜਾਏ, ਭਾਵ ਇਹ ਅੱਖਾਂ ਮੀਟ ਕੇ ਉਹਦੇ ਉੱਪਰ ਤੇ ਉਹਨੂੰ ਮੰਨਦਾ ਨਹੀਂ ਹੈਗਾ। ਭਾਵ ਆਪਣੀ ਅੰਤਰਾਤਮਾ ਦੀ ਆਵਾਜ਼ ਨੂੰ ਨਾ ਸੁਣਨ ਕਰਕੇ ਜਿਹੜਾ ਜਗਤ ਅੱਗੇ ਤੋਂ ਅੱਗੇ ਅਗਿਆਨਤਾ ਦੇ ਹਨੇਰੇ ਵਿੱਚ ਫਸਦਾ ਜਾਂਦਾ ਹੈ। ਅਤੇ ਇਸੇ ਕਰਕੇ ਇੱਥੇ ਆਇਆ ਹੈ ਕਿ ਜਦੋਂ ਇਹ ਮਨ ਵਿਕਾਰਾਂ ਨੂੰ ਛੱਡ ਦਿੰਦਾ ਹੈ ਤਾਂ ਇਹਨੂੰ ਇਸ ਰਤਨ ਦੀ ਸਮਝ ਆਉਂਦੀ ਹੈ ਕਿ ਜਿਹੜਾ ਅੰਧਿਆਰੇ ਦੀਪਕ ਚਈਏ ਇੱਕ ਵਸਤ ਅਗੋਚਰ ਲਹੀਏ, ਵਸਤ ਅਗੋਚਰ ਪਾਈ ਘੱਟ ਦੀਪ ਕਰਿਆ ਸਮਾਈ। ਭਾਵ ਜਿਹੜਾ ਦੀਪਕ ਹੈਗਾ ਸੱਚ ਦਾ ਗਿਆਨ ਤੇਰੇ ਅੰਦਰ ਹੀ ਹੈ, ਤੂੰ ਉਹਨੂੰ ਖੋਜ ਲੈ। ਇਸ ਤਰ੍ਹਾਂ ਜਦੋਂ ਇਸ ਦਾ ਮਨ ਚਿੱਤ ਇੱਕ ਹੋ ਜਾਂਦਾ ਹੈ, ਜਿਵੇਂ ਕਿ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਜਦੋਂ ਮਨ ਅਤੇ ਚਿੱਤ ਦੋਨੇ ਇੱਕ ਹੋ ਜਾਂਦੇ ਆ ਤਾਂ ਬੁੱਧੀ ਦੀ ਜਿਹੜੀ ਸ਼ਕਤੀ ਦੁੱਗਣੀ ਹੋ ਜਾਂਦੀ ਹੈ, ਫੋਕਸ 100% ਹੋ ਜਾਂਦਾ ਹੈ। ਤਾਂ ਫਿਰ ਇਹ ਸੱਚ ਨੂੰ ਸਮਝਣ ਵਿੱਚ ਯਤਨ ਕਰਦੇ ਹਨ। ਜਦੋਂ ਯਤਨ ਕਰਦੇ ਹਨ ਤਾਂ ਗੁਰਬਾਣੀ ਦੇ ਉਪਦੇਸ਼ ਵਿੱਚੋਂ ਸਾਧੂ ਸੰਗਤ ਜੇ ਮਿਲੇ ਹੀਰੇ ਰਤਨ ਲਵੰਨ। ਫਿਰ ਇਹਨੂੰ ਜਿਹੜੇ ਹੀਰੇ ਆ ਉਹ ਰਤਨ ਵੀ ਕਿਹਾ ਉਹਨੂੰ, ਉਹ ਇਹਦੇ ਅੰਦਰੋਂ ਮਿਲਦੇ ਹਨ। ਭਾਵ ਇਹਨੂੰ ਅੰਦਰੋਂ ਸਮਝ ਆਉਣ ਲੱਗ ਜਾਂਦੀ ਹੈ ਕਿ ਗੁਰਬਾਣੀ ਕੀ ਕਹਿ ਰਹੀ ਹੈਗੀ ਹੈ। ਅਤੇ ਜਦੋਂ ਇਹ ਮੰਨ ਕੇ ਉੱਤੇ ਚੱਲਣ ਲੱਗ ਜਾਂਦਾ ਤਾਂ ਇਹ ਨਾਮ ਰਤਨ ਇਹਨੂੰ ਮਿਲਦਾ ਹੈਗਾ। ਕਿਉਂਕਿ ਜਿਹੜਾ ਮਨ ਹੈਗਾ, ਮਨ ਨੂੰ ਤਾਂ ਪਹਿਲਾਂ ਉਪਦੇਸ਼ ਸੁਣਨ ਦੀ ਲੋੜ ਹੈ। ਉਪਦੇਸ਼ ਸੁਣ ਕੇ ਮੰਨ ਲਵੇ, ਕਿਉਂਕਿ ਗੁਰਬਾਣੀ ਦਾ ਵਚਨ ਹੈ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਜਦੋਂ ਜਿਹੜਾ ਗੁਰਬਾਣੀ ਦਾ ਉਪਦੇਸ਼ ਇਹਨੇ ਲੈ ਲਿਆ ਅਤੇ ਇਹਨੂੰ ਸਮਝ ਪੈ ਗਈ ਕਿ ਬਾਹਰ ਕੁਛ ਨਹੀਂ ਹੈਗਾ, ਬਾਹਰ ਤਾਂ ਸਿਰਫ ਬਾਹਰ ਢੂੰਡੇ ਸੋ ਭਰਮ ਭੁਲਾਈ ਹੈਗਾ। ਅਤੇ ਇਹ ਬਾਹਰ ਦਾ, ਕਿਉਂਕਿ ਇਸ ਟਾਈਮ ਚੱਕਰ ਹੀ ਇੱਦਾਂ ਦਾ ਪਾਇਆ ਹੋਇਆ ਕਿ ਸਾਰੇ ਲੋਕ ਬਾਹਰ ਦੀਆਂ ਗੱਲਾਂ ਕਰੀ ਜਾਂਦੇ ਹਨ। ਗੁਰਬਾਣੀ ਅੰਦਰ ਜਾਣ ਦੀ ਗੱਲ ਕਰਦੇ, ਸੂਰਜ 'ਤੇ ਜਾਣ ਦੀਆਂ ਗੱਲਾਂ ਕਰਦੇ ਹਨ। ਇਸ ਕਰਕੇ ਜਿਹੜਾ ਇਹਨਾਂ ਦਾ ਭਰਮ ਫੈਲਾਇਆ ਹੋਇਆ ਉਹਦੀ ਸਮਝ ਪੈ ਜਾਂਦੀ ਇਹਨੂੰ, ਅਤੇ ਉਹ ਇਹ ਤੋਂ ਉੱਪਰ ਉੱਠ ਕੇ ਫਿਰ ਆਪਣੇ ਅੰਦਰ ਖੋਜਣ ਲੱਗ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਇਸ ਮਨ ਕੋ ਕੋਈ ਖੋਜੋ ਪਾਈ, ਮਨ ਖੋਜੇ ਬਿਨ ਕਿਨੀ ਪਰਮ ਗਤੀ ਪਾਈ। ਅਤੇ ਇਹ ਆਪਣੇ ਮਨ ਨੂੰ ਖੋਜਣ ਲੱਗ ਜਾਂਦਾ। ਜਿਵੇਂ ਜਿਵੇਂ ਖੋਜਦਾ ਇਹਨੂੰ ਸਮਝ ਆਉਣ ਲੱਗ ਜਾਂਦੀ ਹੈ। ਸਾਧ ਕੀ ਮਹਿਮਾ ਵਰਨੇ ਕੌਣ ਪੁਰਾਣੀ, ਨਾਨਕ ਸਾਧ ਕੀ ਸੋਭਾ ਪ੍ਰਭ ਮੋਹਿ ਸਮਾਨੀ। ਅਤੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ ਸਾਧ ਦੀ ਮਹਿਮਾ ਉਹਦੀ ਕਿਹੜਾ ਪ੍ਰਾਣੀ ਉਹਦਾ ਵਰਣਨ ਕਰ ਸਕਦਾ ਹੈਗਾ।
ਤੇ ਜਦ ਸਾਧ ਜਿਹੜਾ ਹੈਗਾ ਮਨ ਸੱਧ ਜਾਂਦਾ ਹੈਗਾ ਤੇ ਆਪਣੇ ਪ੍ਰਭ ਵਿੱਚ ਸਮਾ ਜਾਂਦਾ ਹੈਗਾ, ਤੇ ਫਿਰ ਇਹਦੀ ਤਾਂ ਸੋਭਾ ਨਹੀਂ, ਸੋਭਾ ਤਾਂ ਫਿਰ ਪ੍ਰਭ ਦੀ ਹੋ ਜਾਂਦੀ ਹੈ। ਜਿਵੇਂ ਗੁਰਬਾਣੀ ਦਾ ਵਾਕ ਹੈ, ਤੂੰ ਕਰਤਾ ਤੂੰ ਕਿਹਾ ਮੁਝ ਮੇਂ ਰਹਾ ਨਾ ਹੂੰ, ਆਪਾ ਕਰ ਕਾ ਮਿਟ ਗਿਆ ਜਤ ਦੇਖਾ ਤਦ ਤੂੰ। ਜਾਂ ਇੱਕ ਹੋਰ ਗੁਰਵਾਕ ਆਉਂਦਾ, ਮੇਰਾ ਮੁਝ ਮੇਂ ਕੁਛ ਨਹੀਂ ਜੋ ਕੁਛ ਹੈ ਸੋ ਤੇਰਾ। ਹੁਣ ਸਾਰਾ ਕੁਛ ਫਿਰ ਇਹ ਕਹਿਣ ਲੱਗਦਾ ਜਦੋਂ ਇਹਨੂੰ ਸਮਝ ਪੈਂਦੀ ਹੈ, ਜਦੋਂ ਇਹ ਸਾਧ ਬਣ ਜਾਂਦਾ ਹੈਗਾ। ਫਿਰ ਇਹਨੂੰ ਸਮਝ ਆਉਂਦੀ ਹੈ ਕਿ ਜਿਹੜਾ ਸਾਧ ਹੈਗਾ, ਜਿਵੇਂ ਕਿ ਭਗਤ ਕਬੀਰ ਜੀ ਦਾ ਸ਼ਬਦ ਹੈ, ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ, ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਵਿਵਾਦ। ਹੁਣ ਜਿਹੜਾ ਸਾਧ ਤਾਂ ਛਾਇਆ ਹੀ ਹੈਗੀ ਆ। ਜਿਵੇਂ ਕਿਸੇ ਵੀ ਚੀਜ਼ ਦੀ ਜੇ ਕੋਈ ਦਰਖਤ ਹੈ ਤਾਂ ਉਹਦੀ ਛਾਇਆ ਜ਼ਰੂਰ ਤੁਹਾਨੂੰ ਗਰਮੀ ਦੇ ਵਿੱਚ ਠੰਡ ਦਿੰਦੀ ਹੈ, ਪਰ ਉਹ ਜੇ ਦਰਖਤ ਨਾ ਹੋਵੇ ਤਾਂ ਛਾਇਆ ਨਹੀਂ ਹੋ ਸਕਦੀ। ਇਸੇ ਤਰ੍ਹਾਂ ਜਿਹੜਾ ਸਾਧ ਹੈ, ਇਹ ਜਿਹੜਾ ਦਿਖਦਾ ਹੈਗਾ, ਸਰੀਰ ਜਿਹੜਾ ਦਿਖਦਾ ਹੈ, ਸਾਧ ਇਹਨੂੰ ਕਹਿ ਦਿੰਦੇ ਆਪਾਂ, ਪਰ ਇਹਦਾ ਜਿਹੜਾ ਅਸਲੀ ਮੂਲ ਤਾਂ ਹੈਗਾ ਜਿਹੜਾ ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੋ। ਇਹਦਾ ਮੂਲ ਜਿਹੜਾ ਪ੍ਰਾਣਾਂ ਦਾ ਆਧਾਰੋ ਪ੍ਰਭ ਹੈਗਾ। ਤੇ ਜੇ ਪ੍ਰਭ ਹੈਗਾ ਤਾਂ ਫਿਰ ਪ੍ਰਭ ਹੀ ਸਭ ਕੁਝ ਹੈ, ਇਹਦਾ ਕੁਛ ਵੀ ਨਹੀਂ ਹੈ। ਇਸ ਕਰਕੇ ਇਹ ਫਿਰ ਸਮਝ ਆਉਂਦੀ ਹੈਗੇ ਇਹਨੂੰ ਕਿ ਜਿਹੜੀ ਸਾਧ ਦੀ ਸੋਭਾ ਉਹ ਪ੍ਰਭ ਵਿੱਚ ਹੀ ਸਮਾਈ ਆ। ਭਾਵ ਮੇਰਾ ਮੁਝ ਮੇਂ ਕੁਛ ਨਹੀਂ ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਭਾਵ ਮੇਰਾ ਤੇ ਕੁਛ ਨਹੀਂ ਹੈ, ਸਾਰਾ ਕੁਛ ਹੁਣ ਚੰਦ ਸੂਰਜ ਜਿੰਨੇ ਵੀ ਆਪਾਂ ਇੱਥੇ ਪਦਾਰਥ ਵਰਤਦੇ ਹਾਂ ਆਪਾਂ ਤਾਂ ਬਣਾਏ ਨਹੀਂ ਹੈਗੇ। ਇਹ ਤਾਂ ਵੱਖਰੀ ਗੱਲ ਹੈ ਕਿ ਹਰੇਕ ਕੰਟਰੀ ਨੇ ਉਹਨਾਂ 'ਤੇ ਕਬਜ਼ਾ ਕਰਕੇ ਆਪਣਾ ਬਣਾਇਆ ਹੋਇਆ ਹੈ, ਪਰ ਅਸਲ ਵਿੱਚ ਇਹ ਕਿਸੇ ਨੇ ਵੀ ਨਾ ਸੂਰਜ ਚੰਦ ਇਹਨਾਂ ਨੇ ਨਹੀਂ ਬਣਾਏ ਹੈ। ਅਤੇ ਸਾਰਾ ਕੁਛ ਪਰਮੇਸ਼ਰ ਦਾ ਭਾਵ ਹੁਕਮ ਦਾ ਬਣਾਇਆ ਹੋਇਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਭਾਵ ਹੁਕਮ ਨੇ ਸਭ ਕੁਝ ਬਣਾਇਆ ਹੈ ਅਤੇ ਉਹਦੇ ਹੀ ਕੰਟਰੋਲ ਵਿੱਚ ਹੈਗਾ। ਆਪਾਂ ਆਪਣੀ ਮਰਜ਼ੀ ਨਾਲ ਨਾ ਮੀਂਹ ਪਵਾ ਸਕਦੇ ਹਾਂ, ਨਾ ਸੂਰਜ ਕਢਵਾ ਸਕਦੇ ਹਾਂ, ਨਾ ਸਨੋਅ ਪਵਾ ਸਕਦੇ ਹਾਂ। ਇਹ ਸਾਰਾ ਕੁਛ ਉਸਦਾ ਕੀਤਾ ਹੈ। ਇਸ ਕਰਕੇ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਵੱਡੇ ਕੀਆਂ ਵਡਿਆਈਆਂ ਸਹਿ ਮੇਲੇ ਤਾਂ ਨਜ਼ਰੀ ਆਈਆਂ, ਕਰ ਹੁਕਮ ਮਸਤਕ ਹੱਥ ਤਾਰ ਵਿੱਚੋਂ ਮਾਰ ਕੱਢੀਆਂ ਬਰਿਆਈਆਂ। ਭਾਵ ਜੇ ਉਹ ਸਿਰ 'ਤੇ ਭਾਵ ਹੱਥ ਆਪਣਾ ਕਿਰਪਾ ਦਾ ਹੱਥ ਰੱਖ ਦਿੰਦਾ ਹੈ ਤਾਂ ਫਿਰ ਇਹ ਸਮਝ ਆ ਜਾਂਦੀ ਹੈ, ਤਾਂ ਫਿਰ ਇਹ ਹੁਕਮ ਵਿੱਚ ਚੱਲਦਾ ਹੈ। ਹੁਕਮ ਬੂਝ ਪਰਮ ਪਦ ਪਾਏ। ਜਿਵੇਂ ਜਿਵੇਂ ਇਹਨੂੰ ਹੁਕਮ ਦੀ ਸਮਝ ਆਉਂਦੀ ਹੈ ਅਤੇ ਇਹ ਪਰਮ ਪਦ ਪ੍ਰਾਪਤ ਕਰ ਲੈਂਦਾ ਹੈ ਜਾਂ ਪਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।